वाहिगुरु वाहिगुरु जी जी का का खालसा, खालसा वाहिगुरु जी वाहिगुरु की जी की फतेह। फतेह। आज सानू दसदे बड़ी खुशी महसूस हो रही है क्योंकि जो कि सिख विद टैलेंट विच आपां बच्चों वास्ते बच्चों नूं मतलब इस पासे टैलेंट लियाउण वास्ते ये प्रोग्राम लिखा गया है। सो मेरे नाल साथ ने साडे बहुत ही सत्कारयोग माननीय सरदार रंजन सिंह जी चाहल जो कि गुरु घर की मुख्य तौर पर सेवा निभा रहे हैं। सो मेरे इस खब्बे पासे बैठे ने सरदार मेजर सिंह जी बासी, इन्हों का भी स्वागत करते हैं। बहुत बहुत भाई साहब जी आप जी ने वाहेगुरू जी का खालसा वाहिगुरु जी वाहेगुरू की जी की फतेह। फतेह। वाहेगुरू जी जी का का खालसा खालसा वाहेगुरू वाहिगुरु जी जी की की फतेह। फतेह। वाहिगुरु जी का खालसा वाहिगुरु जी की फतेह। मैं तो थोड़ा बहुत बहुत स्वागत करते तुम आए हो। पहले अपना तुम नाम दसो। हरकीरत सिंह बेटा ये दसो भी तुसी केड़ी जगह तो आए हो? एलफर तो अज आप मैनू पता लगा कि पाठ बाणी का पाठ करके सुनाना है तो वो सुनाओगे? मैं जपजी साहब सत पौड़ी वाले पाठ करन लगा। कितों सीखा पाठ? मैं माता पिता से सीखे जी। एक ओंकार सतनाम कर्ता पुरख निरभउ निर्वैर अकाल मूर्त अजूनी सेवक कुप्रसाद जप आ सच जगा सच है भी सच नानक सी भी सच। सोचिया सोच न होई जे सोची लिखवार छुपया चुप न होई जे लाए रहन लिवतार भुख्या भुगतना उतरी जो बन्ना पुरिया पार सहन सहम पल अखोए टैक न चलना किस चर रहिए कि कुर टुटे पाल हुक्म जाए चलना नानक लिखे नाल। हुक्म वकार हुक्म न कह जाए हुक्म वाजी हुक्म लिव जाए हुक्म उत्तम नीच हुक्म लिख दुख सुख पाइए एक ना हुक्म बख्शीस एक हुक्म सरभाइए हुक्म अंदर सबको बारक न कोय नान हम जे बुझे तो हमें कहना कोय। काव को टान होवे के स्थान का को डा जाने निशान का गुमरी है चार का को विजय विकम चार का को साच के टंखे का को जी लै फिर दे का को जप ड्रेस दो का को विख्या डर दो कन्ना के ना वि टोट काट काट कर टिको टिकोट कोट दिन डा डे लेंडा ठपाए चुका चुके अंतर खाई खाए हुक्म हुक्म चलाए रहो नाना विकसे वे पुरा सच साए सच ना पाख्या पवा पार आखे मंगे दे दे डांट के डिटार। हाँ भी बेटा, आप जी ने पाठ बहुत अच्छा सुनाया, पर फिर भी थोनों मैं ये जरूर तागीद करूँगा जहाँ बड़े मतलब प्यार नाल कहना कि तुसी होर भी इहदियां लाम दुलामा कूड़ा कनोड़ा ये मतलब है कोई ना कोई, क्योंकि तुसी भाई साहब भाई साहब सिंह दे तुसी पढ़ोगे ना दर्पण वो पता लगता। सो वैसे बहुत वधिया सुनाया, फिर भी होर भी तुसी अगली बार असीं सोचते हैं कि साढ़े जी भाई साहब जी सी कहते अगले वास्ते हाँ कर थोड़े वास्ते तो होर भी प्रैक्टिस करके आयो, अभी थोड़ी इंतजार करा। बेटा थोड़ा पाठ बहुत अच्छा लग्या सुन के थोनू, लेकिन प्रैक्टिस की लोड़ हैगी है, थोनू होर अभ्यास करने की लोड़ हैगी है। जितना तुसी प्रैक्टिस करोगे उन्ना ही तुसी अपने आप नू शुद्ध करोगे। बहुत बहुत धन्यवाद। बहुत बढ़िया बेटा, वैसे थोनू मैं कहना थोनू अगले होर ट्राई करनी चाहिए है क्योंकि पाठ जिन्ना शुद्ध हो सके उन्ना ही थोड़ा है। वध तो वध शुद्ध पाठ करने की साले बहुत जरूरी है, बेशक थोड़ियां पौड़ियां होन पर वो बिल्कुल शुद्ध होनी चाहिए। तो मैंने इस गल की बड़ी खुशी है कि तू इधर ट्राई कर रहा, तो मैं इसलिए तुम्हें बहुत बहुत शाबाशी कहना। बहुत बहुत धन्यवाद बेटा, बहुत चंगा फिर बहुत है। वाहिगुरु जी का खालसा वाहिगुरु वाहिगुरु जी जी की की फतेह। फतेह। देखिए डोर दरवाजा खुल गया है। लेट्स और जी हरकीरत सिंह जी आ जाओ आ जाओ आ जाओ आ जाओ। हाँ जी हाँ जी यू मेड इट होगा हो जाए। वाह यार तनु बिल्कुल खुशी नहीं हुई? खुशी भी दबी दबी जी हूं तो हसते यार। चल ठीक है फिर हूँ तेन बर्मिंघम जाके मिलेंगे। ओके कंग्रेचुलेशन यार। इल्फर्ड के जो सिख स्वीट टैलेंट तो तुम देखते हो साढ़े सिख चैनल से, असं चलते हम अगले पार्टिसिपेंट वाले। सिमित कौर रेडी? नर्वस तो नहीं? फटे चक तू देखते हैं। मेरा हरकीर सिंह तो जित के आया, हुण सिमत कौर की वारी आ। वाहिगुरु जी का खालसा वाहिगुरु जी की फतेह। बेटा थोड़ा बहुत बहुत स्वागत कर दिया तुसी आयो। थोड़ा नाम दसो की? सिमरत कौर। बेटा
ਸਿਮਰਤ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ? ਇਲਫਤ ਤੋਂ। ਤੇ ਤੁਹਾਡੀ ਉਮਰ ਕਿੰਨੀ ਹੈ? 10 ਸਾਲ। ਤੁਸੀਂ ਅੱਜ ਸਿੱਖ ਟੈਲੈਂਟ ਤੇ ਆਏ ਹੋ, ਅੱਜ ਕੀ ਕਰਕੇ ਦਿਖਾਓਗੇ ਸਾਨੂੰ? ਪਾਠ ਜਪਸੀ ਜਪਜੀ ਸਾਹਿਬ ਦਾ 6 ਪੌੜੀਆਂ। ਬੜੀ ਬੜੀ ਬਹੁਤ ਹੀ ਖੁਸ਼ੀ ਦੀ ਗੱਲ ਹੈ। ਤੇ ਦੇਖ ਲਓ ਜੀ, ਇਸ ਛੋਟੀ ਉਮਰ ਬੱਚੀ ਵੀ ਹੈ। ਹਾਂ ਜੀ, ਛੋਟੀ ਉਮਰ ਵਿੱਚ ਬੱਚਿਆਂ ਨੂੰ ਪਾਠ ਦਾ ਸ਼ੌਕ ਪੈ ਗਿਆ, ਬਹੁਤ ਹੀ ਖੁਸ਼ੀ ਦੀ ਗੱਲ ਹੈ। ਸ਼ੁਰੂ ਕਰੇ ਕਰਾਈਏ। ਇੰਕੰਕਾਰ ਸਤਨਾਮ ਕਰਤਾ ਪੁਰਖ ਨਿਪੋ ਅਕਾਰ ਮੂਰਤ ਜੁਨੀ ਸੈਵਨ ਕਿਰ ਪ੍ਰਸਾਦ ਜਪ ਆਤ ਸੱਚ ਜਗਾ ਸੱਚ ਹੈ ਵੀ ਸੱਚ ਨਾਨਕ ਵਸੀ ਵੀ ਸੱਚ ਸੋਚਿਆ ਸੋਚ ਨਾ ਹੋਈ ਜੇ ਸੋਚੇ ਲਖਵਾਰ ਚੁੱਪਿਆ ਚੁੱਪ ਨਾ ਹੋਈ ਜੇ ਲਾ ਲਿਆ ਲਿਫਤਾਰ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੂਰੀਆ ਪਾਰ ਸਹਿ ਸਿਆਪਾ ਲਖ ਹੋਏ ਤਾਂ ਇੱਕ ਨਾ ਚੱਲੇ ਨਾਲ ਕਿਫ ਚਿਆਰਾ ਹੋਈਏ ਕਿਫ ਕੂਰੇ ਟੁੱਟੇ ਪਾਲ ਹੁਕਮ ਚਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਾ ਕਾਰ ਹੁਕਮ ਨਾ ਕਿਹਾ ਜਾਏ ਹੁਕਮੀ ਹੋਵਾ ਜੀ ਹੁਕਮ ਮਿਲੇ ਵਡਿਆਈ ਹੁਕਮ ਉੱਤਮ ਨੀਚ ਹੁਕਮ ਲਿਖਤ ਸਿੱਖ ਪਾਈਏ ਇੱਕ ਨਾ ਹੁਕਮੀ ਬਖਸੀਸ ਇੱਕ ਹੁਕਮੀ ਸਦਾ ਪਵਾਈਏ ਹੁਕਮੀ ਬਾਰ ਹੁਕਮ ਨਾ ਕਹੇ ਨਾਨਕ ਹੁਕਮ ਜੇਬ ਜੇ ਤਾਂ ਹੁਮੇ ਕਹਿ ਨਾ ਕਹੇ ਗਾਵੇ ਕੋ ਤਾਨ ਹੋਵੇ ਕਿਸੇ ਤਾਂ ਗਾਵੇ ਕੋ ਦਾ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਡਿਆ ਵਿਖਮ ਚਾਰ ਗਾਵੇ ਕੋ ਸੱਚ ਕਰੇ ਦਿਨ ਖੇ ਗਾਵੇ ਕੋ ਜੀ ਲੈ ਫਿਰ ਦੇ ਗਾਵੇ ਕੋ ਚਾਪੇ ਦੇਹੇ ਦੂਰ ਗਾਵੇ ਕੋ ਵੇਖੇ ਹਜ਼ਾਰ ਦੂਰ ਕਥ ਨਾ ਕਥੀ ਨਾ ਆਵੇ ਟੋਟ ਕੱਟ ਖੱਤ ਕਟੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦਾ ਥਕ ਪਾਏ ਜੁਗਾ ਜੁਗੰਤਰ ਖਾਏ ਖਾਏ ਹੁਕਮੀ ਹੁਕਮ ਚਾਰ ਹੋ ਨਾਨਕ ਵਿਕਸੇ ਵੇ ਪ੍ਰਵੋ ਸੱਚਾ ਸਾਹਿਬ ਸੱਚ ਨਾ ਹੋ ਪੱਖਿਆ ਪਵੋ ਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦੇ ਤਾਰ ਫੇਕੇ ਅੱਗੇ ਰੱਖੇ ਜਿਸੇ ਦਰਬਾਰ ਮੂੰਹ ਹੋ ਕੇ ਬੋਲਮ ਬੋਲੀਏ ਜਿਨ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸੱਚ ਨਾ ਵਡਿਆਈ ਵਿਚਾਰ ਕਾਮੇ ਆਵੇ ਆਪਣਾ ਕਾਮਯਾਬੇ ਕੱਪੜਾ ਡਰੀ ਮੁਕਤ ਵਾਰ ਨਾਨਕ ਕੀ ਵਜਾਨੀ ਸਭ ਆਪੇ ਸੱਚਾ ਥੱਪ ਨਾ ਚਾਹ ਕੀਤਾ ਨਾ ਹੋਏ ਆਪੀ ਆਪ ਨਿਰੰਜਨ ਸੋ ਜਿਨ ਸੇਵਿਆ ਤਿਮ ਪਾਏ ਮਾਨ ਨਾਨਕ ਕਾਵੀ ਗੁਣ ਨਿਦਾਨ ਤਿਮ ਪਾਏ ਮਾਨ ਨਾਨਕ ਕਾਵੀ ਗੁਣ ਨਿਦਾਨ ਕਾਵੀ ਸੋਨੇ ਮਗ ਰੱਖੇ ਪਾਓ ਡੁਪਾ ਰਸ ਗੱਲ ਜਾਏ ਗੁਰਮ ਨਾਦਮ ਗੁਰਮੁਖ ਵੇਦ ਗੁਰਮੁਖ ਰਿਆਸ ਮਾਏ ਗੁਰ ਈਸੇ ਗੁਰ ਗੁਰ ਪੰਮਾ ਗੁਰ ਪਾਰ ਪਤੀ ਮਾਏ ਜਿਉ ਜਨ ਅੱਖਣ ਆਏ ਕਹਿ ਨਾ ਖਸ ਨਾ ਜਾਏ ਗੁਰ ਅਖ ਤੇਵ ਜਾਏ ਸਭ ਨਾ ਜੀ ਅਕਾਇ ਤਾਤਾ ਸੋ ਮੈਂ ਵਿਸਰ ਨਾ ਜਾਏ ਤੀਰਥ ਨਾ ਮਰ ਡੇ ਤਿਸ ਪਾਮਾ ਬਿਨ ਪਾਣੀ ਕੀ ਨਾ ਕਰੇ ਜੇਤੀ ਸਰਥ ਪਾਏ ਵੇਖਾ ਮੈਂ ਕਰਮਾ ਕੀ ਮਿਲੇ ਲਈ ਮਤ ਵਿੱਚ ਰਤਨ ਜਵਾਰ ਮਾਨਕ ਜੇ ਕਰ ਕੀ ਸਿੱਖ ਸੁਣੀ ਗੁਰਾ ਇੱਕ ਤੇਵ ਜਾਏ ਸਭ ਨਾ ਜੀ ਅਕਾਇ ਤਾਤਾ ਸੋ ਮੈਂ ਵਿਸਰ ਨਾ ਜਾਏ। ਬੇਟਾ ਸਿਮਰਤ ਕੌਰ ਜੀ, ਆਪ ਜੀ ਨੇ ਬਹੁਤ ਅੱਛਾ ਪਾਠ ਸੁਣਾਇਆ ਔਰ ਨਾਲ ਹੀ ਭਾਈ ਸਾਹਿਬ ਜੀ, ਤੁਹਾਨੂੰ ਕਿਵੇਂ ਲੱਗਾ ਜੀ? ਬੇਟਾ ਸਿਮਰਤ, ਤੁਹਾਡਾ ਪਾਠ ਬਹੁਤ ਅੱਛਾ ਲੱਗਿਆ ਹੈਗਾ ਅਤੇ ਇਹ ਤੋਂ ਲੱਗਦਾ ਹੈ ਵੀ ਤੁਸੀਂ ਰੋਜ਼ਾਨਾ ਪਾਠ ਕਰਦੇ ਹੋ, ਪ੍ਰੈਕਟਿਸ ਕਰਦੇ ਹੈਗੇ ਹੋ, ਪਰ ਤੁਹਾਨੂੰ ਹੋਰ ਵੀ ਪ੍ਰੈਕਟਿਸ ਕਰਨ ਦੀ ਲੋੜ ਹੈਗੀ ਹੈ, ਹੋਰ ਜ਼ਿਆਦਾ ਅਭਿਆਸ ਕਰਨ ਦੀ ਲੋੜ ਹੈਗੀ। ਪਾਠ ਬਹੁਤ ਅੱਛਾ ਕੀਤਾ, ਨਹੀਂ ਬਹੁਤ ਸੋਹਣਾ ਪਾਠ ਹੈ, ਪਰ ਫਿਰ ਵੀ ਅਜੇ ਬੇਬੀ ਆ, ਬੱਚੀ ਆ, ਕਿਉਂਕਿ ਅਜੇ ਬਹੁਤ ਉਮਰ ਛੋਟੀ ਜਿਹੀ ਆ ਅਤੇ ਪਾਠ ਦੀ ਇਹ ਥੋੜ੍ਹੀ ਜਿਹੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਪਰ ਇਟਸ ਵੈਰੀ ਗੁੱਡ। ਮੈਂ ਇਹਨਾਂ ਦੇ ਇਹਦੇ ਮਾਪਿਆਂ ਨੂੰ ਵੀ ਇਹਦੀ ਵਧਾਈ ਦਿੰਦਾ, ਜਿਹੜੇ ਕਿ ਇਸ ਉਮਰ ਤੋਂ ਉਹਨਾਂ ਨੂੰ ਸਿਖਾਲਣ ਲੱਗ ਪਏ। ਹਾਂ ਬਿਲਕੁਲ, ਹਾਂ ਬੇਟੇ ਜੀ, ਅਗਲੇ ਪ੍ਰੋਗਰਾਮ ਵਿੱਚ ਤੁਹਾਨੂੰ ਅਸੀਂ ਹਾਂ ਕਰਦੇ ਹਾਂ, ਫਿਰ ਤੁਸੀਂ ਸਾਡੇ ਵਾਸਤੇ ਹੋਰ ਕੀ ਲੈ ਕੇ ਆਓਗੇ? ਮੈਂ ਹੋਰ ਪੌੜੀਆਂ ਜ਼ਿਆਦੀਆਂ ਸਿੱਖੂੰਗੀ। ਹਾਂ ਬੇਟਾ ਸਮਿਤ ਕੌਰ ਜੀ, ਪਾਠ ਤਾਂ ਬਹੁਤ ਚਾਹ ਵੀ ਸੁਣਾਇਆ, ਪਰ ਹੋਰ ਮਿਹਨਤ ਕਰਨ ਦੀ ਲੋੜ ਹੈ, ਕਿਉਂਕਿ ਇਹਦੇ ਤੁਕ ਲੱਗ ਕਰਨ ਬਾਅਦ ਕੱਟ ਜਿਹੜਾ ਹੈਗਾ ਉਹਨੂੰ ਬੜੇ ਧਿਆਨ ਨਾਲ ਪੜ੍ਹਨਾ ਪੈਂਦਾ। ਬਹੁਤ ਬਹੁਤ ਧੰਨਵਾਦ ਤੁਹਾਡਾ, ਔਰ ਮੈਨੂੰ ਤਾਂ ਇਸ ਤਰ੍ਹਾਂ ਪਹਿਲੀ ਗੱਲ ਤਾਂ ਇਹੀ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਐਡਾ ਹੀਆ ਕੀਤਾ ਹੈ ਨਾ ਕੈਮਰੇ ਅੱਗੇ ਸੁਣਾਉਣ ਲਈ, ਹੈ ਨਾ। ਸੋ ਅਸੀਂ ਬਹੁਤ ਆਸਾਂ ਕਰ ਤੁਹਾਡੇ ਵਾਸਤੇ, ਲੇਕਿਨ ਥੋੜ੍ਹੀ ਮਿਹਨਤ ਕਰਨ ਦੀ ਹੋਰ ਲੋੜ ਹੈ। ਤੋ ਭਾਈ ਸਾਹਿਬ ਜੀ, ਤੁਸੀਂ ਕੀ ਇਹਦੇ ਬਾਰੇ ਸੋਚਦੇ ਹੋ ਬੇਟੀ ਵਾਸਤੇ? ਬੇਟੀ ਬਹੁਤ ਸੋਹਣਾ ਜੀ, ਜੋ ਸ਼ਬਦ ਪੜ੍ਹਿਆ ਬਹੁਤ ਹੀ ਵਧੀਆ ਹੈ, ਸ਼ਲਾਘਾਯੋਗ ਹੈ ਕਿ ਛੋਟੀ ਉਮਰ ਵਿੱਚ ਲੱਗ ਪਿਆ, ਪਰ ਫਿਰ ਵੀ ਅਜੇ ਇਹਨਾਂ ਨੂੰ ਜਾਂ ਛੋਟੀ ਉਮਰ ਕਹਿ ਲਓ ਜਾਂ ਅਜੇ ਹੋਰ ਮਿਹਨਤ ਦੀ ਲੋੜ ਹੈ, ਜਿਹੜਾ ਕਿ ਅਸੀਂ ਆਸ ਰੱਖਦੇ ਹਾਂ ਕਿ ਜਿੱਦਾਂ ਇਹ ਹੁਣ ਕਰ ਰਿਹਾ ਅਤੇ ਜ਼ਰੂਰ ਅੱਗੇ ਨੂੰ ਇਸ ਤੋਂ ਵਧੀਆ ਕਰਨਗੇ। ਮੈਨੂੰ ਤਾਂ ਜੀ ਬਹੁਤ ਅੱਛਾ ਲੱਗਿਆ ਹੈਗਾ, ਬੜੀ ਮਿਹਨਤ ਕੀਤੀ ਹੈਗੀ ਹੈ ਅਤੇ ਇਹਦੇ ਵਿੱਚ ਟੈਲੈਂਟ ਮੈਨੂੰ ਨਜ਼ਰ ਆ ਰਿਹਾ ਹੈਗਾ। ਲੜਕੀ ਬਹੁਤ ਮਿਹਨਤੀ ਹੈਗੀ ਹੈ ਅਤੇ ਮੈਂ ਤਾਂ ਚਾਹੁੰਦਾ ਹੈਗਾ ਇਹਨਾਂ ਨੂੰ ਅੱਗੇ ਵਾਸਤੇ ਮੇਰੀ ਯੈਸ ਹੈਗੀ ਹੈ। ਓਕੇ ਬੇਟਾ ਭਾਈ, ਤੁਸੀਂ ਸਾਡੇ ਵਾਸਤੇ ਹਾਂ ਕਰਦੇ ਹੋ, ਤੁਹਾਨੂੰ ਵਧਾਈਆਂ ਔਰ ਅਗਲੀ ਤਿਆਰੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Simran, how did it go? Did you get through? I told you. Well done. Well done. Great work. Oh, got through. Oh, meri gal sun sun kor je ek adhi ladki jeet gayi da matlab sare jeete jane yaar. No.
Well done. Oh, no, I'm joking with you. Congratulations. We'll see you in Birmingham. Okay, we'll see you in Birmingham, okay? ਸਨਕੁਰ ਕਿੰਨੀ ਸੋਹਣੀ ਆਵਾਜ਼ ਆ ਰਹੀ ਆ ਇਟ ਸਾਊਂਡਸ ਬਿਊਟੀਫੁਲ ਇਟਸ ਵੈਰੀ ਗੁੱਡ ਚਲ ਦੇਖੇ ਸੀ ਬੱਚੇ ਕੀ ਤਿਆਰ ਕਰਦੇ ਪਏ ਆ ਯਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਜੀ ਦਾ ਕੀ ਨਾਮ ਆ ਜੀ ਹਰਮਨਜੀਤ ਸਿੰਘ ਹਰਪਿੰਦਰ ਸਿੰਘ ਪ੍ਰਿਤਪਾਲ ਸਿੰਘ ਇਹ ਤੁਹਾਡਾ ਜਥਾ ਕਿਹੜੇ ਨਾਮ ਨਾਲ ਮਸ਼ਹੂਰ ਆ ਕਲਗੀਧਰ ਸ਼ੇਰ ਜਥਾ ਕਲਗੀਧਰ ਸ਼ੇਰ ਜਥਾ ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਇਹ ਜਥੇ ਨੂੰ ਚਲਾਉਂਦਿਆਂ ਹੋਇਆ ਦੋ ਕੁ ਸਾਲ ਹੋ ਗਏ ਤੇ ਫਿਰ ਸਰੰਗੀ ਕਿੱਥੋਂ ਸਿੱਖੀ ਤੁਸੀਂ ਭਾਈ ਅਵਤਾਰ ਸਿੰਘ ਜੀ ਜਸ ਮੰਜਾਰਾ ਅੱਛਾ ਜੀ ਤੁਸੀਂ ਵੀ ਇਹਨਾਂ ਉਹਨਾਂ ਤੋਂ ਸਿੱਖਿਆ ਢੱਡ ਵਜਾਉਣੀ ਹਾਂਜੀ ਅੱਛਾ ਜੀ ਸੋ ਤੁਸੀਂ ਤੁਹਾਨੂੰ ਕਿੱਥੋਂ ਪਤਾ ਲੱਗਿਆ ਕਿ ਇੱਥੇ ਅੱਜ ਸਿੱਖ ਸਵੀਟ ਟੈਲੈਂਟ ਹੋ ਰਿਹਾ ਤੁਸੀਂ ਇੱਥੇ ਆਏ ਆ ਸਿੱਖ ਚੈਨਲ ਤੋਂ ਸਿੱਖ ਚੈਨਲ ਤੋਂ ਪਤਾ ਲੱਗਿਆ ਹਾਂਜੀ ਤੇ ਤੁਸੀਂ ਕੁਛ ਵਜਾ ਕੇ ਦਿਖਾਓ ਤੁਸੀਂ ਕੀ ਤਿਆਰੀ ਕੀਤੀ ਆ ਇੱਕ ਗੀਤ ਦੀ ਤੇ ਅਲੰਕਾਰ ਅੱਛਾ ਜੀ ਤੁਹਾਨੂੰ ਪਤਾ ਤੁਹਾਡੇ ਕੋਲ ਸਿਰਫ 4 ਮਿੰਟ ਆ ਹਾਂਜੀ 4 ਮਿੰਟ ਦੇ ਵਿੱਚ ਫਿਰ ਕਰ ਦੋਗੇ ਸਭ ਕੁਝ ਸੁਣਾ ਦੋਗੇ ਹਾਂਜੀ ਗੀਤ ਪੱਕਾ ਜੀ ਹਾਂਜੀ ਮੈਂ ਨਾ ਜਦੋਂ ਮੈਂ ਉਦੋਂ ਤੁਰਿਆ ਹੁੰਦਾ ਸੀਗਾ ਮੈਂ ਤੇਰਾ ਹੱਥ ਦੇਖਿਆ ਸੀ ਹੱਥ ਖਾਈ ਆਪਣਾ ਹਾਂਜੀ ਆਹ ਕੀ ਲਿਖਿਆ ਆ ਇਹ ਆਹ ਦੇਖੋ ਜੀ ਆਹ ਦੇਖੋ ਨਕਲ ਮਾਰਨੀ ਇਹਨੇ ਅੱਜ ਜੀ ਆਹ ਦੇਖੋ ਪਰਚੀ ਬਣਾ ਕੇ ਲੈ ਕੇ ਆਇਆ ਮੁੰਡਾ ਸਾਡਾ ਇਹ ਨਹੀਂ ਜਦੋਂ ਸਰੰਗੀ ਦੇ ਪੋਟੇ ਲੱਗਣੇ ਆ ਬੋਲ ਕੇ ਅੱਛਾ ਜੀ ਨਹੀਂ ਮਜ਼ਾਕ ਕਰਦਾ ਮੈਂ ਕਿ ਸਮਝਿਆ ਕਦੇ ਮੈਂ ਵੀ ਛੋਟਾ ਹੁੰਦਾ ਪਰਚੀ ਚਲਾਉਂਦਾ ਰਿਹਾ ਕਿ ਤੂੰ ਵੀ ਪਰਚੀ ਚਲਾਉਣ ਲੱਗਾ ਕਿਤੇ ਅੱਜ ਨਹੀਂ ਨਹੀਂ ਇਹ ਤਾਂ ਵੈਸੇ ਆਪਾਂ ਟੈਲੈਂਟ ਦਿਖਾਉਣਾ ਪਰਚੀ ਚਲਾਉਣੀ ਵਿੱਚ ਕੋਈ ਵੀ ਆਪਾਂ ਠੀਕ ਹੈ ਹਾਂਜੀ ਅੱਛਾ ਸਨਕੁਰ ਮੇਰੇ ਤਾਂ ਪੰਜਾਬੀ ਮੋਗੀ ਤੇਰੀ ਇੰਗਲਿਸ਼ ਸ਼ੁਰੂ ਕਰਦੀ ਹੈ Let's go. So to see her name at is this a tad? Okay, so to see Sanu Dikhalo ke how you snort. Because obviously Baljinder Karda si was like tick tick tick. Let's see what you can do. No, he's fail ho gaya. Fail ho gaya. No. It kafi time lagda hai sikhan le to see ta. Wow. That's beautiful. That's brilliant. It's brilliant. To see that bell call edge fail ho gaye. ਮੈਂ ਤਾਂ ਜੀ 10ਵੀਂ 12ਵੀਂ ਸਾਰੇ ਚ ਫੇਲ ਹੋਇਆ ਪਰ ਮੈਂ ਪਾਸ ਜ਼ਰੂਰ ਹੁੰਦਾ ਰਿਹਾ ਸੋ ਤਿਆਰੀ ਹੈ ਫਿਰ ਤੁਹਾਡੀ ਪੂਰੀ ਹਾਂਜੀ ਮੈਨੂੰ ਇੱਕ ਗੱਲ ਦੱਸੋ ਤੁਹਾਨੂੰ ਇੱਥੇ ਲੈ ਕੇ ਕੌਣ ਆਇਆ ਅੱਜ ਸਾਡੇ ਅੰਕਲ ਅੰਕਲ ਆਏ ਨਾਲ ਅੰਕਲ ਨੂੰ ਆਵਾਜ਼ ਤਾਂ ਮਾਰ ਦਿਓ ਯਾਰ ਅੰਕਲ ਜੀ ਆ ਜਾਓ ਤੁਸੀਂ ਵੀ ਸਾਡੇ ਅੰਕਲ ਲੱਗੇ ਜੀ ਅੰਕਲ ਹਾਜੂ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਐ ਜੀ ਤੁਹਾਡਾ ਸ਼ੁਭ ਨਾਮ ਜੀ ਨਿਰਮਲ ਸਿੰਘ ਹੈ ਜੀ ਨਿਰਮਲ ਸਿੰਘ ਜੀ ਜੱਥਾ ਦਾ ਤੁਹਾਡਾ ਜੀ ਬੜਾ ਕਮਾਲ ਦਾ ਬੱਚਿਆਂ ਦਾ ਜਿਹੜੀ ਇੱਥੇ ਤਾਲ ਸੁਰ ਤਾਲ ਦਿਖਾਈ ਹੋਣੇ ਰੂਹ ਖੁਸ਼ ਕਰ ਦਿੱਤੀ ਇਹ ਤਾਂ ਜੀ ਇਹਨਾਂ ਦੀ ਮਿਹਨਤ ਤੇ ਕਲਗੀ ਵਾਲਿਆਂ ਦੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੀ ਆ ਹੋਰ ਸਾਡਾ ਦੇ ਵਿੱਚ ਕੋਈ ਜ਼ੋਰ ਨਹੀਂ ਜੀ ਅੱਜ ਫਿਰ ਤੁਹਾਡੇ ਬੱਚੇ ਪਰਫਾਰਮ ਕਰਨ ਜਾ ਰਹੇ ਹੋ ਕਿੱਦਾਂ ਲੱਗਦਾ ਪਿਆ ਹਾਂਜੀ ਬਹੁਤ ਮਾਣ ਮਹਿਸੂਸ ਹੋ ਰਿਹਾ ਸਿੱਖੀ ਨਾਲ ਜੁੜ ਰਹੇ ਆ ਬੱਚੇ ਤੇ ਹੋਰ ਇਹਨਾਂ ਵੱਲ ਦੇਖ ਕੇ ਬੱਚੇ ਇਨਸਪਾਇਰ ਹੋਣਗੇ ਇਹੀ ਇੱਕ ਮੈਸੇਜ ਹੈ ਸਾਡੇ ਬੱਚਿਆਂ ਵਾਸਤੇ ਤੁਹਾਡਾ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਦੇਖਦੇ ਪਏ ਹੋ ਸਿੱਖ ਚੈਨਲ ਤੇ ਸਿੱਖ ਸਵੀਟ ਟੈਲੈਂਟ ਇੱਥੇ ਬੱਚੇ ਬਜ਼ੁਰਗ ਸਾਰੇ ਆਪਣਾ ਆਪਣਾ ਜਿਹੜਾ ਜੋਹਰ ਦਿਖਾਉਣ ਲਈ ਆਏ ਨੇ ਇਟਸ ਜਸਟ ਐਬਸੋਲੂਟਲੀ ਫੈਂਟਾਸਟਿਕ ਦੀ ਐਟਮੋਸਫੇਅਰ ਇਨ ਦ ਰੂਮ ਰਾਈਟ ਨਾਓ ਇਟਸ ਦ ਵਾਈਬ੍ਰੇਸ਼ਨਸ ਆਫ ਦ ਸਰੰਗੀ ਥਰੂ ਦ ਬਾਕਸਿੰਗ ਰਿਮੈਂਬਰ ਤੁਹਾਡੀ ਅੱਖ ਹੁਣ ਠੀਕ ਹੋ ਗਈ ਹਾਂ ਮੇਰੀ ਅੱਖ ਥੋੜੀ ਅਗਨੋ ਠੀਕ ਹੈ ਪਰ ਡਾਕਟਰ ਨੇ ਕਿਹਾ ਹੈ ਬਹੁਤੀ ਗੱਲ ਨਹੀਂ ਕਰਨੀ So let's go into the audition room and let's have a quick peep at what's going on. Yes. ਹੁਣ ਅਸੀਂ ਚੱਲਦੇ ਹਾਂ ਆਡੀਸ਼ਨ ਰੂਮ ਵੱਲ ਜਿੱਥੇ ਜੱਜਸ ਇੱਕ ਇੱਕ ਕਰਕੇ ਹਰ ਇੱਕ ਬੱਚੇ ਦਾ ਲੈ ਰਹੇ ਨੇ ਟੈਸਟ ਇੱਥੇ ਇੱਕ ਬੱਚੇ ਨੇ ਲਿਖਿਆ ਸੀ ਹੱਥ ਦੇ ਉੱਤੇ ਪਰਚੀ ਦੇ ਰੂਪ ਦੇ ਵਿੱਚ ਭਰਨੀ ਉਹ ਪਰਚੀ ਨਹੀਂ ਸੀ ਉਹਨੇ ਆਪਣੀ ਜਿਹੜੀ ਆ ਰਾਜ ਸਰਾ ਸੌਰੀ ਤਾਲ ਹੁੰਦੀ ਆ ਹੀਸ ਕੰਪਲੀਟਲੀ ਫੋਰਗਟ ਯਾ ਨੋ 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 ਤਾਂ ਅਸੀਂ ਹੁਣ ਚੱਲਦੇ ਹਾਂ ਜੱਜਸ ਵੱਲ ਤੇ ਦੇਖਦੇ ਹਾਂ ਉਹ ਆਪਣੀ ਕਲਮ ਦੇ ਨਾਲ ਕਿਵੇਂ ਕਿਵੇਂ ਬੱਚਿਆਂ ਨੂੰ ਦੇ ਰਹੇ ਨੇ ਨੰਬਰ ਚਲਿਏ ਲੈਟਸ ਗੋ ਇਟਸ ਗੁੱਡ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੇ ਬੱਚਿਓ ਤੁਹਾਡਾ ਬਹੁਤ ਬਹੁਤ ਧੰਨਵਾਦ ਸਵਾਗਤ ਕਰਦੇ ਹਾਂ ਅਸੀਂ ਸਿੱਖ ਚੈਨਲ ਤੇ ਤੁਹਾਡਾ ਨਾਂ ਕੀ ਕੀ ਹੈ ਦੱਸੋ ਜੀ ਪ੍ਰਿਤਪਾਲ ਸਿੰਘ ਹਰਮਨਜੀਤ ਸਿੰਘ ਹਰਪਿੰਦਰ ਸਿੰਘ ਇਹ ਵੀ ਦੱਸਣ ਦੀ ਕਿਰਪਾਲਤਾ ਕਰੋ ਕਿੱਥੋਂ ਆਏ ਹੋ ਲੈਸਟਰ ਤੋਂ ਤੁਹਾਡੀ
ਉਮਰ ਕਿੰਨੀ ਹੈ ਇਹ ਵੀ ਦੱਸ ਮੈਂ 13 ਸਾਲਾਂ ਦਾ 12 ਸਾਲਾਂ ਦਾ ਮੈਂ 11 ਸਾਲਾਂ ਦਾ ਹਰ ਇੱਕ ਜਥੇ ਵਿੱਚ ਭਾਵੇਂ ਮੈਂਬਰ ਜਿੰਨੇ ਮਰਜ਼ੀ ਹੋਣ ਨਾਂ ਇੱਕ ਦਾ ਹੁੰਦਾ ਤੁਹਾਡੇ ਜਥੇ ਦਾ ਨਾਂ ਕੀ ਹੈ ਹਾਂਜੀ ਕਲਗੀਧਰ ਸ਼ੇਰ ਜਥਾ ਚਲੋ ਸ਼ੁਰੂ ਕਰੋ ਜੀ सिंह सूर में
ਵਾਹ ਜੀ ਵਾਹ ਕਿਉਂ ਜੀ ਮਹਾਰਾਜ ਬੱਚੇ ਨੇ ਬੜੇ ਜ਼ੋਰ ਸ਼ੋਰ ਨਾਲ ਆਪਾਂ ਨੂੰ ਸੁਣਾਇਆ ਬਹੁਤ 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 ਸੋਹਣਾ ਆ ਜੋ ਜੋ ਸਿੱਖਿਆ ਹੁਣ ਤਾਂ ਮੈਂ ਕਾਬਲੇ ਤਾਰੀਫ ਹੈ ਐਸਾ ਇੰਗਲੈਂਡ ਅੱਗੇ ਮੁਲਕ ਵਿੱਚ ਰਹਿੰਦਿਆਂ ਨੇ ਇੰਨਾ ਟਾਈਮ ਕਿੱਥੋਂ ਸਿੱਖਣ ਲਈ ਮਿਲਦਾ ਹਾਂ ਫਿਰ ਭਾਈ ਸਾਹਿਬ ਜੀ ਇਹ ਜਿਹੜਾ ਜਿਹੜਾ ਨਾ ਜੇ ਜਿਹੜੀਆਂ ਵਾਰਾਂ ਆ ਉਹ ਤਾਂ ਬੰਦੇ ਨੂੰ ਮਤਲਬ ਜੋਸ਼ ਵਿੱਚ ਲਿਆਉਂਦੀਆਂ ਹਾਂਜੀ ਹਾਂਜੀ ਬਹੁਤ ਜੋਸ਼ ਸੁਣਾਇਆ ਵੈਸੇ ਤਾਂ ਬਹੁਤ ਚੰਗੀ ਚੀਜ਼ ਹੈ ਕਿਉਂਕਿ ਇਹ ਸਾਡੇ ਗੁਰੂ ਛੇਵੇਂ ਪਾਤਸ਼ਾਹ ਨੇ ਸ਼ੁਰੂ ਕੀਤੀ ਸੀਗੀ ਅਤੇ ਚੀਜ਼ ਬਹੁਤ ਚੰਗੀ ਹੈ ਪਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਇੰਗਲੈਂਡ ਵਿੱਚ ਆ ਕੇ ਬੱਚੇ ਇਹੋ ਕੰਮ ਉੱਥੇ ਜੇ ਸਾਡੇ ਪਹਿਰਾ ਦੇ ਰਿਹਾ ਬੜੀ ਵਧਾਈ ਦੇ ਯੋਗ ਹੈ ਬੱਚੇ ਬਹੁਤ ਖੁਸ਼ੀ ਦੀ ਗੱਲ ਹੈਗੀ ਹੈ ਤੁਸੀਂ ਢਾਡੀ ਵਾਰਾਂ ਸਿੱਖ ਰਹੇ ਹੋ ਅਤੇ ਸੁਣਾ ਰਹੇ ਹੈਗੇ ਹੋ ਢਾਡੀ ਰਾਗ ਜਿਹੜਾ ਹੈਗਾ ਇਹ ਮਾਰਸ਼ਲ ਕੌਮ ਦੀ ਜਿੰਦ ਜਾਨ ਹੁੰਦੀ ਹੈ ਤੁਸੀਂ ਜੋਸ਼ ਭਰਨਾ ਹੈ ਮਾਰਸ਼ਲ ਕੌਮ ਨੂੰ ਖੜ੍ਹੇ ਕਰਨਾ ਹੈ ਇਹ ਬਹੁਤ ਜ਼ਰੂਰੀ ਹੈਗਾ ਹੌਂਸਲਾ ਦੇਣ ਵਾਸਤੇ ਸਾਨੂੰ ਮੁਸ਼ਕਲ ਟਾਈਮ 'ਤੇ ਹੌਂਸਲਾ ਦੇਣ ਵਾਸਤੇ ਢਾਡੀ ਵਾਰਾਂ ਹਮੇਸ਼ਾ ਮਦਦ ਕਰਦੀਆਂ ਆ ਰਹੀਆਂ ਅਤੇ ਮੈਨੂੰ ਬਹੁਤ ਅੱਛਾ ਲੱਗਿਆ ਹੈਗਾ ਤੁਸੀਂ ਹੋਰ ਵੀ ਅੱਗੇ ਮਿਹਨਤ ਕਰੋ ਅਤੇ ਤਰੱਕੀ ਕਰੋ ਸਾਡੇ ਸਤਿਕਾਰਯੋਗ ਦੋਹਾਂ ਸਾਡੇ ਸਤਿਕਾਰਯੋਗ ਭਾਈ ਸੋਹਣਾ ਵੱਲੋਂ ਵੀ ਹਾਂ ਆ ਅਤੇ ਮੇਰੀ ਵੱਲੋਂ ਵੀ ਤੁਹਾਨੂੰ ਹਾਂ ਆ ਠੀਕ ਹੈ ਜੀ ਅਗਲੀ ਵਾਰੀ ਤੁਸੀਂ ਹੋਰ ਵੀ ਵਧੀਆ ਮਤਲਬ ਵਾਰਾਂ ਸਾਕੇ ਪੌੜੀਆਂ ਜਿਹੜੀਆਂ ਉਹ ਲੈ ਕੇ ਆਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਤਾਂ ਬਾਹਰ ਖੜੇ ਖੜੇ ਵੇਟ ਕਰ ਕਰਕੇ ਥੱਕ ਗਏ ਆ ਕਦੋਂ ਸਾਡੀ ਟੀਮ ਬਾਹਰ ਆਵੇ ਯਾਰ ਦੇਖੀਏ 4 ਮਿੰਟਸ ਇਜ਼ ਵੈਰੀ ਲੌਂਗ ਟਾਈਮ ਟੂ ਵੇਟ ਮਨ ਦਾ ਦਰਵਾਜ਼ਾ ਖੁੱਲਿਆ ਆ ਦੇਖੀ ਲਾ ਟੀਮ ਆ ਗਈ ਆ ਹਾਂ ਦੇਖਿਆ ਆ ਗਏ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬਣਿਆ ਥਰੂ ਹੋ ਗਏ ਹਾਂਜੀ ਬੜੇ ਢਿੱਲੇ ਜੇ ਮੂੰਹ ਨਾ ਕਹਿੰਦਾ ਯਾਰ ਥਰੂ ਹੋ ਗਏ ਹੈ ਚਕਾਰਾ ਛੱਡ ਦੇ ਫਿਰ ਬੋਲੇ ਸੋ ਨਿਹਾਲ ਸ੍ਰੀ ਅਕਾਲ ਇਹ ਸੀ 6 ਵਿਦ ਟੈਲੈਂਟ ਦੀ ਜਿਹੜੀ ਢਾਡੀ ਸਭ ਤੋਂ ਘੱਟ ਉਮਰ ਦੇ ਢਾਡੀਆਂ ਦੀ ਇਹ ਟੀਮ ਸਪੈਸ਼ਲ ਲੈਸਟਰ ਤੋਂ ਆਈ ਕਿਉਂਕਿ ਕਹਿੰਦੇ ਵੀ ਜਿਹੜਾ ਨੈਕਸਟ ਆਡੀਸ਼ਨ ਅਸੀਂ ਰੱਖਿਆ ਸੀ ਮਿਡਲੈਂਡਸ ਮੈਜਿਕ ਦੇ ਵਿੱਚ ਐਂਡ ਦੇ ਆਰ ਨਾਟ ਅਵੇਲੇਬਲ ਦੇ ਆਰ ਬੁੱਕਡ ਲੁੱਕ ਐਟ ਦੈਟ ਫॉर ਡੈਡੀਕੇਸ਼ਨ ਦੇ ਆਰ ਸਪੀਕਿੰਗ ਟੂ देयर ਫਾਦਰ ਅਰਲੀਅਰ ਔਨ ਐਂਡ ਸੈਡ ਦੇ ਸੈਟ ਆਫ ਕੁਆਇਟ ਅਰਲੀ ਥਿਸ ਮਾਰਨਿੰਗ ਟੂ ਗੈਟ ਹੇਅਰ ਐਂਡ ਆਈ ਕੈਨ ਸੀ ਹਿਮ ਨਾਓ ਹੀ ਇਜ਼ ਵੈਰੀ ਪ੍ਰਾਊਡ ਹੀ ਹੈਸ ਗਾਟ ਅ ਹਿਊਜ ਸਮਾਈਲ ਔਨ ਹਿਸ ਫੇਸ ਠੀਕ ਹੈ ਫਿਰ ਤੁਹਾਨੂੰ ਬਰਮਿੰਗਮ ਮਿਲਾਂਗੇ ਠੀਕ ਹੈ ਜੀ ਓਕੇ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਕੋਲ ਆਵਾਜ਼ ਕਾਹਦੀ ਆਉਂਦੀ ਪਈ ਇਹ ਆਈ ਡੋਨਟ ਨੋ ਇਟਸ ਹੈਵੀ ਬੈਂਕਿੰਗ ਇਜ਼ਨਟ ਇਟ ਯੋ ਆਈ ਥਿੰਕ ਓ ਯਾ ਉਹ ਤਾਂ ਬਾਕਸਿੰਗ ਚੱਲਦੀ ਪਈ ਆ ਓਕੇ ਕਮ ਔਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਖਾਲਸਾ ਡਰ ਲੱਗਦਾ ਸਿੰਘ ਸਾਹਿਬ ਤੋਂ ਕਿਤੇ ਜਿੰਨੀ ਜੋ ਦੀ ਘਸੋਨ ਮਾਰਦੇ ਹੈ ਤੱਕ ਇਹ ਹਿੱਲੀ ਜਾਂਦਾ ਇਹਦੇ ਨਾਲ ਮੈਂ ਹਿੱਲੀ ਜਾਂਦਾ ਵਸ਼ ਯੂ ਗੁੱਡ ਨੇਮ ਭਾਜੀ ਇੰਦਰ ਸਿੰਘ ਹਾਂਜੀ ਵੈਰੀ ਨਾਈਸ ਨੇਮ ਇੰਦਰ ਸਿੰਘ ਇੰਦਰ ਸਿੰਘ ਜੀ ਮਤਲਬ ਤੁਸੀਂ ਇੱਥੇ ਪ੍ਰੈਕਟਿਸ ਕਰਦੇ ਪਏ ਜਾਂ ਕੀ ਕਿਸ ਕੰਮ ਲਈ ਆਏ ਆ ਮੈਂ ਬਾਕਸਿੰਗ ਕਰਦਾ ਆਈਵ ਬਾਕਸਿੰਗ ਬੀਨ ਬਾਕਸਿੰਗ ਫॉर ਅਬਾਊਟ 4 ਇਅਰਸ ਵਨ ਲੰਡਨ ਟਾਈਟਲ ਨਿਊਮਰਸ ਟਾਈਮਸ ਆਈਵ ਰੀਚ ਨੈਸ਼ਨਲ ਫਾਈਨਲਸ ਐਂਡ ਆਈਵ ਵਨ ਅਮ ਐਸ ਵੈਲ ਅੱਜ ਤੁਸੀਂ ਇਹਨੂੰ ਜਾਣਦੇ ਆ ਹਾਂਜੀ ਜਾਣਦਾ ਇਸ ਵੈਰੀ ਫੇਮਸ ਪਰਸਨੈਲਿਟੀ ਹੈ ਇਹਦੇ ਨਾਲ ਸਨ ਕੋ ਰਿਹਾ ਇਹ ਕਹਿੰਦੀ ਮੈਂ ਵੀ ਬਾਕਸਿੰਗ ਕਰ ਲੈਣੀ ਆ ਸਨ ਕੋ ਸੱਚੀ ਗੱਲ ਆ ਆਈ ਵਾਸ ਗੋਇੰ ਟੂ ਸੇ ਵੀ ਜੀ ਤੁਸੀਂ ਸਾਨੂੰ ਦਿਖਾ ਲਓ ਲਾਈਕ ਵਾਟ ਹਾਊ ਯੂ ਡੂ ਥਿਸ ਐਂਡ ਹਾਊ ਲੌਂਗ ਯੂ ਬੀਨ ਡੂਇੰਗ ਬਾਕਸਿੰਗ ਐਂਡ ਵਾਟ ਇਨਸਪਾਇਰਡ ਯੂ ਟੂ ਆਬਵੀਅਸਲੀ ਟੇਕ ਔਨ ਦ ਸਪੋਰਟ ਯਾ ਵੈਲ ਐਜ਼ ਅ ਸਿੱਖ ਗਰੋਇੰਗ ਅਪ ਯੂ ਨੋ ਆਈਵ ਆਲਵੇਜ਼ ਬੀਨ ਐਡਮਾਇਰਿੰਗ ਓਲਡਰ ਸਿੱਖ ਸਪੋਰਟਸਮੈਨ ਐਂਡ ਮਾਈ ਬਾਬਾ ਜੀ ਯੂਸ ਟੂ ਬਾਕਸ ਮਾਈ ਦਾਦਾ ਯੂਸ ਟੂ ਬਾਕਸ ਮਾਈ ਡੈਡ ਯੂਸ ਟੂ ਬਾਕਸ ਸੋ ਇਟਸ ਇਨ ਦ ਫੈਮਿਲੀ ਆਈ ਯੂਸ ਟੂ ਲੁੱਕ ਅਪ ਟੂ ਥੈਮ ਸੋ ਆਈਵ ਬੀਨ ਬਾਕਸਿੰਗ ਫॉर ਅਰਾਊਂਡ ਵੈਲ ਸਿੰਸ ਆਈ ਵਾਸ ਯੰਗ But properly, I've been competing for about 4 years, since 2007, where I reached the national finals and won them. Then since then, I've won London titles, Southern England titles, and I've reached the national final as well. Okay, so do you study? One question. I don't know if Inder Singh ji, how will you show your talent today? I'll spar with her. How can you show your talent today? I'll be shadow boxing, I'll be sparring. Do you need a punch bag? I need a punch bag. Because the VG partner. Is free. ਮੈਨੂੰ ਲੱਗਦਾ ਕਿ ਇੰਦਰ ਨਾਲ ਇੱਕ ਮੁੰਡਾ ਲੈ ਕੇ ਆਇਆ ਹੋਣਾ ਇਹਨੇ ਕਹਿਣਾ ਬੁੜੇ ਸੋ ਨਿਹਾਲ ਇੱਕ ਪੰਚ ਬੰਦਾ ਪੈਂਚਰ ਇੱਦਾਂ ਹੀ ਆ ਭਾਜੀ ਇੱਦਾਂ ਹੀ ਹਾਂਜੀ ਅੰਕਲ ਜੀ ਯਾਰ ਮੈਂ ਅੰਕਲ ਨਹੀਂ ਹੈਗਾ ਇੰਦਰ ਸਿੰਘ ਕਹਿੰਦਾ ਅੰਕਲ ਜੀ ਨਹੀਂ ਯਾਰ ਮੈਂ ਤਾਂ ਥੋੜ੍ਹਾ ਯੰਗ ਹਾਂ ਯੰਗ ਹੀ ਹੈ ਤੋ ਸਾਨੂੰ ਕੋਲ ਕਹਿੰਦੀ ਮੈਂ ਵੀ ਟਰਾਈ ਕਰਕੇ ਦੇਖਣਾ ਆ ਡੈਫੀਨਿਟਲੀ Quite a lot. 12 ounces each. 12 ounces, okay. When we compete, 10 ounces. Okay, let's see what we can do. Seriously? Sankur kar lengi na? Okay, so do I need to start bouncing?
ਯਾ ਇਸ ਤੁਸੀਂ ਦੇਖੋ ਸਾਡੇ ਨਾਲ ਜਿਹੜੀ ਸਨਕੋਰ ਆਈ ਹੈ ਨਾ ਇਜ਼ ਅ ਬ੍ਰਿਲੀਅੰਟ ਕਹਿੰਦੀ ਮੈਂ ਵੀ ਭਾਜੀ ਧਿਆਨ ਨਾਲ ਯਾਰ ਸੱਟ ਲੱਗਦੀ ਤਾਂ ਹਾਂਜੀ ਯੈਸ ਯੈਸ ਸਨਕੋਰ ਕਰੇਗੀ ਯੈਸ ਸਨਕੋਰ ਯਾ ਕਾਲ ਟ੍ਰਾਈ ਮੈਂ ਦੇਖਦਾ ਪਿਆ ਤੂੰ ਕਿੱਦਾਂ ਕਰਦੀ ਆ ਆਮ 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 ਯੈਸ ਯਾ Like obviously, we are soldiers as well, warriors. So maybe I should learn some self-defense. Okay. Sure, shall I try? Yeah, definitely. Okay. So I need to punch this bag. Yeah. Do I need to start back? Yeah. Yes. Yes. I hold it. Yes. Hard as you can. Hard as I can. Yes. Ready? Yeah, I'm ready. Yeah, I'm strong. Yeah, don't worry. Yes. Yeah. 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 ਸਾਧ ਸੰਗਤ ਜੀ ਤੁਸੀਂ ਕਰੋ ਸਨਕੋਰ ਨਾਲ ਗੱਲ ਮੈਂ ਚਲਾ ਡਾਕਟਰ ਦੇ ਵੱਲ I'm so sorry. Okay, so in the video you're about to go in and I can see you've got a rope as well now. And my gloves, yep, rope, all prepared as a boxer, prepared. Fantastic. But good luck to you and wish you all the best. Cheers. Be careful with budging there. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਟਾ ਤੁਹਾਡਾ ਨਾਂ ਕੀ ਹੈ ਮਾਈ ਨੇਮ ਇਜ਼ ਇੰਦਰ ਸਿੰਘ ਬਾਸੀ ਬੇਟਾ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਪਾਰਕਿੰਗ ਈਸਟ ਲੰਡਨ ਬੇਟਾ ਤੁਹਾਡੀ ਉਮਰ ਕਿੰਨੀ ਹੈ 17 ਤੁਸੀਂ ਅੱਜ ਕੀ ਵਿਖਾਓਗੇ ਯਾ ਆਮ ਗੋਇੰ ਟੂ ਗਿਵ ਅ ਡੈਮੋਸਟ੍ਰੇਸ਼ਨ ਔਨ ਬਾਕਸਿੰਗ do shadow boxing bit of bag pad work and skip him tusi boxing karde hage ho te tusi boxing de vich todi koi achievement kehdi hagi hai eh dassoge well I've won the national the London title 4 times won the southern area title 4 times I've won the national championship once and I've become the national finalist 2 times ਬੋਕਸਿੰਗ ਬਹੁਤ ਅੱਛੀ ਐਕਸਰਸਾਈਜ਼ ਹੈਗੀ ਹੈ ਇਹ ਸਿਹਤ ਵਾਸਤੇ ਵੀ ਅੱਛੀ ਹੈਗੀ ਹੈ ਸਾਡੀ ਸਿੱਖ ਕੌਮ ਦੇ ਵਿੱਚ ਪੁਰਾਣੇ ਜ਼ਿਆਦਾ ਕੁਸ਼ਤੀਆਂ ਚੱਲਦੀਆਂ ਸੀ ਅਤੇ ਬੋਕਸਿੰਗ ਸਾਡੀ ਕੌਮ ਦੇ ਵਿੱਚ ਇੱਕ ਨਵੀਂ ਚੀਜ਼ ਹੈਗੀ ਹੈ ਅਤੇ ਤੁਹਾਨੂੰ ਬੋਕਸਿੰਗ ਦੇ ਵਿੱਚ ਉਤਸ਼ਾਹ ਕਿੱਥੋਂ ਮਿਲਿਆ Well as a Sikh you know we've always done kind of martial arts so that was kind of one of my inspiration and the fact that my babaji done it my tata done it and my dad done it so I looked up to them and I done boxing ਬਹੁਤ ਅੱਛਾ ਬੇਟਾ ਸਾਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਹੈ ਅਤੇ ਸਾਨੂੰ ਮਾਣ ਹੈਗਾ ਤੁਹਾਡੇ ਵਰਗੇ ਬੱਚਿਆਂ 'ਤੇ ਮਿਹਨਤ ਕਰੋ ਅਤੇ ਤਰੱਕੀ ਕਰੋ ਮੈਨੂੰ ਵੀ ਬੜਾ ਚੰਗਾ ਲੱਗਾ ਜੀ ਦੇਖੋ ਉਹਨਾਂ ਨੇ ਬੜੀ ਥੋੜ੍ਹੇ ਟਾਈਮ ਵਿੱਚ ਕਿੰਨਾ ਵਧੀਆ ਉਹਨਾਂ ਨੇ ਰੱਸੀ ਟੱਪੇ ਦਿਖਾਈ ਹੈ ਔਰ ਦੂਸਰਾ ਬੋਕਸਿੰਗ ਦਿਖਾਈ ਹੈ ਬਹੁਤ ਸਾਨੂੰ ਚੰਗਾ ਲੱਗਾ
उन्हें जो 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 भी परफॉर्मेंस दिखाए है मेरे हिसाब से तो बहुत चंगे आ ते सानू सारे बच्चों नु इतों उत्साह मिलता है ते बच्चे होर भी इहदी नकल करनी आस रखते हैं। अगली बारी भी आपां मेरे ख्याल मैं यह विचार पूछना चाहांगा थोड़े दोनों कलीग्स तो कि इस बच्चे नु अगे जे नु जान वास्ते तुसी तुहाडी यस हैगी है ਪਤਾ ਨਹੀਂ ਮੈਂ ਕਹਿੰਦਾ ਨਾ ਹੀ ਜਿੱਤੇ ਚੰਗੀ ਗੱਲ ਆ ਉਹ ਕੁੜਦਾ ਬਹੁਤ ਭੈੜਾ। I think Viji's a bit too scared of Vinder, but let's see if he actually made it through to the next round. Main ta jadon mainu dikhda na tab main ta akh te hath rakh lena. Viji, how did it go? I got through. Oh, fantastic. Wait for the next round now. Yeah, I'm through. Right, we're through. Yeah. He looks really happy to see hon fair batch ke rahe ho. Birmingham, we're coming for you. Well done. Cheers, thank you. मेरा नाम सिमरजीत कौर है। वाहेगुरु जी का खालसा, वाहेगुरु जी की फतेह। मैं काफ़ी देर तो लिखती आ रही हूँ, पोइट्री भी ते गांधी भी आ रही हैं। सो जो भी मैं गान जा रही हूँ हो सकता सारिया संगतों को पसंद आवे। तो बाकी मैं होरना भी कहंगी कि सिख चैनल पर आके पार्टिसिपेट कर। वाहेगुरु जी का खालसा, वाहेगुरु जी की फतेह। सो सनकौर ਤੁਹਾਡਾ ਬੋਕਸਰ ਤਾਂ ਅੱਗੇ ਲੰਘ ਗਿਆ, ਮੈਨੂੰ ਉਹ ਤੋਂ ਡਰ ਲੱਗੀ ਜਾਂਦਾ, ਪਰ ਕੋਈ ਗੱਲ ਨਹੀਂ। ਸਿਕਸ ਵੀ ਟੈਲੈਂਟ ਦੇ ਵਿੱਚ ਹਰ ਇੱਕ ਨੇ ਆਪਣਾ ਟੈਲੈਂਟ ਦਿਖਾਉਣਾ ਆ ਅਤੇ ਅਸੀਂ ਵੀ ਆਪਣੇ ਟੈਲੈਂਟ ਨਾਲ ਉਹਨਾਂ ਤੋਂ ਬਚਣਾ ਆ। ਯੈਸ, ਸੋ ਸਿਮਰਜੀਤ ਕੌਰ ਜੀ ਆ ਗਏ ਆ। ਸਿਮਰਜੀਤ ਕੌਰ ਜੀ ਨਰਵਸ ਤਾਂ ਨਹੀਂ? ਨਰਵਸ ਆ। ਡਰੋ ਨਾ, ਬਾਬੇ ਦਾ ਨਾਮ ਲਓ ਅਤੇ ਅੰਦਰ ਚਲੋ ਅਤੇ ਫਿਰ ਚੱਕ ਦਿਓ ਫੱਟੇ, ਜੱਜਿਸ ਨੂੰ ਖੁਸ਼ ਕਰ ਦਿਓ ਤਾਂ ਕਿ ਉਹ ਤੁਹਾਡੀ ਪਰਫੋਰਮੈਂਸ ਤੋਂ ਐਨ ਪੂਰੇ ਖੁਸ਼ ਹੋ ਜਾਣ। ਥੈਂਕ ਯੂ। ਰਾਣੀ ਮੈਮ ਸਕੂਲ ਦੇ ਵਿੱਚ ਸਿਖਾਇਆ ਕਰਦੇ ਸਨ। ਇਹ ਸੰਗੀਤ ਦਾ ਸ਼ੌਕ ਤੁਹਾਨੂੰ ਕਿਸ ਤਰ੍ਹਾਂ ਪੈਦਾ ਹੋਇਆ, ਕਿਸ ਤੋਂ ਤੁਸੀਂ ਇਨਸਪਾਇਰ ਹੋਏ? ਪੰਜਾਬੀ ਦੇ ਆਪਣੇ ਜਿਹੜੇ ਸਾਰੇ ਪ੍ਰਸਿੱਧ ਸਿੰਗਰ ਸਨ, ਨਰਿੰਦਰ ਬੀਬਾ, ਸੁਰਿੰਦਰ ਕੌਰ ਜੀ, ਰਫੀ ਸਾਹਿਬ, ਲਤਾ ਮੰਗੇਸ਼ਕਰ, ਸਾਰੇ ਸੁਣਦੇ ਰਹੇ ਬਚਪਨ ਤੋਂ। ਚਲੋ ਸ਼ੁਰੂ ਕਰੋ ਜੀ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਸਾਡਾ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ, ਤੁਧ ਬਿਨ ਰੋਗ ਰਜਾਈਆਂ ਦਾ ਉਡਣ, ਤੁਧ ਬਿਨ ਰੋਗ ਰਜਾਈਆਂ ਦਾ ਉਡਣ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ। ਮਿੱਤਰ ਪਿਆਰੇ ਨੂੰ, ਸਾਡਾ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਪੱਠ ਖੇੜਿਆਂ ਦਾ ਸੈਣਾ,
मित्र प्यारे नू साडा हाल मुरीदां दा कहना मित्र प्यारे नू। हाँ जी भाई, तो शब्द तो सुनाया बहुत बढ़िया है, लेकिन तुसी कोशिश की थी आने की, लेकिन नाल ही मैं बेनती करांगा कि तुहाडे शब्द च काफ़ी गलत है, क्योंकि एक तो तुसी एक लाइन छड्डती है सूर सुराही खंजी पहले तुसी कहा ही नहीं है। दूसरी गल जिहड़ा हैगा कि यार ने तां सानूं सत्थर चंगा पटखेड़ियां दा रहना कहना सीगा, सहना कहता गुरबाणी गलत होनी बहुत मुश्किल आ। सो इस करके मेरे हिसाब नाल तो मैं इन्हां नूं अगे जाण दी इजाजत नहीं दिंदा। बाकी तुसीं बिल्कुल मैं तुहाडियां गल्लां नाल सहमत हाँ, जिहड़ी बाणी आ जिन्ना चिर तुहानूं 100% इंश्योर नहीं होंदे बल्कि 200% उदों तक तुहानूं इह टैलीविजन ते आउणी आ, संगतां ने देखणी आ, साले ऑल राउंड दा वार्ड जाणा आ, ते इस करके ओह जिहड़ा बाणी आ ओह बिल्कुल 100% शुद्ध होनी चाहीदी आ। ते मैं इहदे बारे हाँ देखो छोटी मोटी गलती होवे ना लांबदे ओह कुछ होर गल आ, इक लाइन छड जाणी बिल्कुल लगा मात्रा भी गलती होवे तां आपां नूं ओह वी बाणी दे विच आपां थोड़े किते उहनूं माफ़ नहीं कीता जांदा। बिल्कुल सही हैगा जो कहा है कि जिहड़ियां तुसीं गलतियां कीतियां है इन्हां चीज़ां तो एक चीज़ साबित हुंदी है कि तुहानूं प्रैक्टिस बहुत घट हैगी है, तुहानूं होर प्रैक्टिस करन दी लोड़ हैगी है। तो असीं तुहानूं यही तुहानूं तसीह दिंदे हैगे कि जितनी प्रैक्टिस करोगे उतनी घट हैगी है, तुसीं कामयाबी प्रैक्टिस दे नाल प्राप्त कर सकदे हो। मैं शुद्ध ते वल ध्यान देना क्योंकि जिहड़ा शब्द है प्योर इमर कल्याण ते विभाग विच मित्र प्यारे नूं। सो थोड़ा जिहा सुरां दा भी फर्क सीगा, सुर दा भी फर्क सीगा, बसुरे सुर सीगे। सो और दूसरा पंगती गलती ये थोड़ा जहाँ अगे बच सुधार करो। बहुत धन्यवाद थोड़ा। वाहिगुरु जी का खालसा वाहिगुरु जी की फतेह।